Raindrop, drop top, raindrop, drop top, smoking up, cooking the hot box. ਹਾਂਜੀ ਕਿੱਦਾਂ ਸਾਰੇ। ਅੱਜ ਆਪਾਂ ਲੱਗੇ ਹਾਂ ਜੀ ਨਵਾਂ ਬਲੌਗ ਸ਼ੁਰੂ ਕਰਨ। ਕੈਨੇਡਾ ਦੀ ਧਰਤੀ ਅੱਜ ਪਹਿਲਾ ਬਲੌਗ ਆ ਅਤੇ ਅੱਜ ਆਪਾਂ ਚੱਲੇ ਸੀਗੇ ਨਾਇਗਰਾ ਫਾਲ ਅਤੇ ਆਪਾਂ ਬਣਾਉਂਦੇ ਹਾਂ ਫਿਰ ਉੱਥੇ ਦੀਆਂ ਵੀਡੀਓਜ਼, ਫਿਰ ਪਾਉਂਦਾ ਮੈਂ ਸਾਰਾ ਬਲੌਗ। ਲਓ ਜੀ ਆਪਾਂ ਪਹੁੰਚ ਗਏ ਜੀ ਨਾਇਗਰਾ ਫਾਲ ਅਤੇ ਉਹ ਸਾਹਮਣੇ ਆ ਸਕਾਈ ਵੀਲ ਅਤੇ ਇੱਥੇ ਦਾ ਮਾਹੌਲ ਚਾਲ ਦਾ ਬੜਾ ਘੈਂਟ ਆ, ਆਲਾ ਦੁਆਲਾ ਵੀ ਬੜਾ ਘੈਂਟ ਆ ਅਤੇ ਵੈਦਰ ਵੀ ਘੈਂਟ ਆ। ਅਤੇ ਬਾਕੀ ਮੈਂ ਤੁਹਾਨੂੰ ਅੱਗੇ ਦਿਖਾਉਣਾ ਜੀ ਨਾਇਗਰਾ ਫਾਲ ਬਹੁਤ ਘੈਂਟ ਆ, ਵਿਊ ਵੀ ਬਹੁਤ ਘੈਂਟ ਆ। ਤੇ ਇੱਕ ਉਹ ਪਰਲੀ ਸਾਈਡ ਆ, ਆਹ ਵਾਲੀ ਥੋੜ੍ਹੀ ਅਮਰੀਕਾ ਸਾਈਡ ਆ। ਪਾਣੀ ਦੇ ਵਿੱਚ ਇਹਨਾਂ ਦੇ ਵਿੱਚ ਪਾਣੀ ਦੇ ਵਿੱਚ ਅਮਰੀਕਾ ਦਾ ਬੋਰਡਰ ਆ। ਅਤੇ ਹੁਣ ਆਪਾਂ ਚੱਲਦੇ ਹਾਂ ਕਰੂਜ਼ ਵੱਲ। ਆਪਾਂ ਹੁਣ ਚੱਲੇ ਹਾਂ ਨਾਇਗਰਾ ਕਰੂਜ਼ ਵੱਲ, ਜਾਂ ਕਿ ਕਿਸ਼ਤੀ ਵੱਲ ਆਪਾਂ ਹੁਣ ਜਾਵਾਂਗੇ, ਪਾਣੀ ਵੱਲ। ਅਤੇ ਬੋਟ ਦੀ ਫੋਟੋਆਂ ਹੁੰਦੀਆਂ ਆ, ਫਿਰ ਉੱਥੇ ਜਾਣ ਦਿੰਦੇ ਨੇ। ਇਹ ਹੈਗਾ ਕੈਨੇਡਾ, ਜਿੱਥੇ ਕਿ ਮੈਂ ਖੜਾ। ਆਪਾਂ ਹੁਣ ਜਾ ਰਹੇ ਹਾਂ ਜੀ ਬੋਟ 'ਤੇ। ਉਹ ਇਹਦੇ 'ਤੇ ਕੈਨੇਡਾ ਵਾਲਿਆਂ ਦੀ ਬੋਟ ਦੇ ਉੱਪਰਲੇ ਅਮਰੀਕਾ ਵਾਲਿਆਂ ਦੀ ਬੋਟ ਆ। ਆਹ ਬੋਰਡਰ ਆ ਕੈਨੇਡਾ ਅਤੇ ਅਮਰੀਕਾ ਦਾ। ਆਹ ਰੈਸਟੋਰੈਂਟ ਆ, ਤੇ ਕੁਛ ਖਾਵਾਂਗੇ ਆਪਾਂ।
क्या बात है, क्या बात है। जी आप चले पहुंच बोट से ऊपर जाते ऊपर
ਆਪਾਂ ਭੇਜਿਆ ਤੁਸੀਂ ਭੇਜਿਆ ਹੁਣ ਕਹਿੰਦੇ ਇੱਥੇ ਹੁਣ ਲਾ ਕੇ ਸਿੱਟ ਦੋ ਲਾਉਂਦੇ ਆ
शॉपिंग जोन नाइग्रा फॉल्स। आजा टाक टू गोड। ओ चट तेरे फोन की बैटरी भी ड्यूटी फ्री कितना मतलब ड्यूटी फ्री मतलब कितना खाना कितना खाना Inside the house of Frankenstein, you'll see Dracula's इंडियन रेस्टोरेंट। थैंक यू।
ਲੈ ਕੇ ਨਹੀਂ ਗਿਆ ਉਹ, ਮੈਂ ਇਸ ਕਰਕੇ ਰੱਖੀ ਸੀ ਉੱਥੇ। ਖਾਦੀਆਂ 4 ਪਾਏ $108 ਬਣ ਗਏ। ਗ੍ਰੈਟੀਟਿਊਟੀ ਕੀ ਹੈ? ਆਪਣੇ ਆਪ ਹੀ ਟਿਪ ਲੈ ਲਈ ਬੈਠੇ ਨੂੰ ਉੱਠਣਾ ਤਾਂ ਆਉਂਦਾ ਹੋਣਾ। ਕੋਈ ਟਿਪ ਆਪਣੇ ਆਪ ਕੀਤੀ ਤਾਂ ਹੀ 7000 ਰੁਪਏ ਲੱਗ ਗਿਆ ਇੰਡੀਆ ਦਾ। ਉਹ ਘਰ ਪੁੱਠਾ ਹੋ ਗਿਆ। ਆਹ ਕੀ ਹੋ ਗਿਆ? ਚੱਕਰ ਘਰੇ ਹੀ ਪਲਟ ਗਿਆ ਕਹਿੰਦੇ। ਲਓ ਜੀ ਈਵਨਿੰਗ ਟਾਈਮ ਹੋ ਗਿਆ ਆ ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਰਾਤ ਦਾ ਹੋਟਲ ਕੀ ਹੈ। ਪਰ ਇਹ ਚੀਜ਼ਾਂ ਪਾਰਟੀ ਦੇ ਵਿੱਚ ਆਉਣੀਆਂ ਪਤਾ ਲੱਗਾ ਹਾਂ
I got a funny one just for you. What is the musical part of a snake? What? The scale. ਜੱਗੀ ਦੱਸਦਾ ਜੀ ਘਰ ਨੂੰ ਵਾਪਸੀ ਹੈ ਕੁਛ ਨਹੀਂ ਕਹਿੰਦਾ ਫਾਈਨਲੀ ਹੋਮ ਪਹੁੰਚ ਗਏ ਆ ਇੱਥੇ ਬਲੌਗ ਹੋਇਆ ਆਪਣਾ ਖਤਮ ਬਾਏ ਬਾਏ